ਹੁਣ ਦੇਖ ਲੈਂਦੇ ਹਾਂ ਸਸਤੇ ਹੋ ਗਿਆ 1 ਲੱਖ ਪੂਰਾ ਹੋ ਗਿਆ ਲੋ ਬਾਈ ਜੱਟੋ ਪੂਰਾ 1 ਲੱਖ ਸਬਸਕ੍ਰਾਈਬਰ ਹੋ ਚੁੱਕਿਆ ਜੌਨ ਡੀਅਰ ਫਾਰਮ ਟਰੈਕ ਮੈਸੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰ ਲੋ ਜੀ ਕਹਿੰਦੇ ਨਵਾਂ ਹੀ ਕਾਂਡ ਕਰ ਦਿੰਦੇ ਨੇ ਮੁੰਡੇ हाँ जी सत श्री अकाल जी थानू सारिआं नूं थोड़ा नवीं वीडियो दे विच बहुत बहुत स्वागत है। सो अज कंबाइन सजरी आ गई बाबे खेत दे विच खड़ी है तो आलू वाले खेत दे विच खड़ी है जो अपना आलू वाला खेत आ। सो ओके रिपोर्ट काम है पूरा तो सोहनी जी कंबाइन खेत दे विच खड़ी है। उधर ट्रैक्टर भी आ चुका ट्राली लैके आनी है हम ट्राली ले आईए पहला तो वीडियो नाल जुड़े रहो लाइक कमेंट शेयर जिन्हें भी कर सकते हो वध तो वध कर दिओ तो वीडियो में पूरा एन घंट तरीके देखो तो सबसक्राइबर अपने तकरीबन 1 लाख होने वाली ही होगी। सो मेरा बहुत धन्यवाद वीडियो में जुड़े रहो घंट घंट ब्लॉगों लिए संपर्क करो साडा चैनल मित्रों ट्राली लेके चलेगा लो भाई जी एक टैंक तो पै गया ट्राली दे विच तो ओके रिपोर्ट काम होगा एकदम। क्या हाल है? ठीक है ओके लो भाई जी दूजा टैंक आ गया भर के तो आप ट्राली ला दी उरे ओके रिपोर्ट काम आ पूरा तो आप गठा वाले लाइए माड़ा जहा फोन भी हाँ भी कदन आऊंगे कटर कुटर मार दिए की करिए की नहीं करिए उन्होंने पूछना लो भाई बाबे ड्राउन शोट बनावा या ना बनावा पहला ज्यादा नहीं हुए देखते हैं मन जा करता भी चक लिया मैं चल हजे तो बहुत बढ़नी अच्छा अच्छे बहुत काम आ बाबे सारा दिन झोना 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 ही बढ़ना अच्छे पूरा घंट जहा ब्लॉग बनावे अच्छा झोना ही बढ़ता हम तुम दिखाया करना बस अच्छे मैं लगता कम अपना अद्धा हो जाना अच्छे सारा दिन कमाई चलनी है लारो हूँ हिसाब किन्ना कम चकदा मैं अच्छा तो मैं ट्राली सैट करके उत्थे ला के जावा फिर मैं चाह चू जी पी के आऊँ फिरे तो लो भीरे कंबाइन हुण दूजे उपर वाले खेत च बढ़ गई इस पहला कट ला के कंबाइन लैके आती हुई सी तो झाड़ इस बार वाकई घट आ देखो तुम ड्राउन के देख भी रहे हो बिच बिच किवें छिट्टे जे होए पए ने है ना। सो झाड़ की प्रॉब्लम इस बार सारे पास ही है पंजाब दे विच सो झूठ बोलन जिन्ना मर्जी बंदा बोली जाए तो कोई वो नहीं है तो बाकी अज खास एरिया रगड़ांगे आपां। सो ड्रोन आप प्रेम लैके चलते हैं थोड़े दस दा तुहानूं कित्थे तक अज आपां जिहड़ा झोना वढ़ांगे अपना घर आ गया घर तो बाद फिर सो जॉन डियर खड़ा विच उहदे सो आह वाले खेत आ जिन्ने भी खेत ने तुहानूं दिख रहे ने पक्का पक्का एरिया दिख रहा सारा सो ये सारा आपां कज कवर करना ए ए ए ए आउंदे मित्र आउंदे कैमरा पा तकौन तक ठीक है जी। सो इत्थे तक आपां जी सारा जिहड़ा एरिया कवर करके आपां मुकम्मल करना अज कम लो भी बाबे दो खेत वढ़े गए आह वाला तो वह वाला तो हुण आपां इधर लैके आवांगे आह प्लाट वढ़ांगे हुण इस तों बाद ट्राली थोड़े सामने इन्नी कोई पई एक टैंक उच पिया हुण लो भाई जी ट्राली भर गई पूरी है बाए हुए खेत ट्रैक्टर थोड़ा जहा जोर जहाँ लगे तुर रहे और फिर भी तुर रहा है झोके वाले गेट तो दूजा दूजी ट्राली जा गई जाऊँगी ट्राली ये भी 16-7 है ट्राली अपने आप भी 16-7 देखते हैं चढ़ाई चढ़ूगा ट्रैक्टर किमें चढ़ूगा देख दें आप चढ़ गया लो जी ओके ओके काम होया पैगा
ਭਰੀ ਜਾਂਦੇ ਹਾਂ। ਠੀਕ ਹੈ, ਉੱਧਰ ਝਾੜ ਘੱਟ ਸੀਗਾ, ਉਹ ਹੈਗਾ ਅੱਜ ਵੀ ਮਾੜਾ ਮੋਟਾ ਜਿਹਾ ਨਜ਼ਾਰੇ ਜੋਗਾ। ਅਤੇ ਬਾਕੀ ਚੱਲ ਰਹੀ ਆ ਕੰਬਾਈਨ ਅਜੇ, ਆਹ ਵੀ ਖੇਤ ਪਿਆ ਗਾ। ਅਤੇ ਆਹ ਹੁਣ ਮੈਂ ਟਰਾਲੀ ਇੱਥੇ ਬੈਗ ਲੈ ਜਾ ਕੇ ਪਿਆ ਕੇ ਪਰੇ ਲਾ ਦਾ, ਫਿਰ ਆ ਕੇ ਜਿਹੜਾ ਟੈਂਕ ਪੈ ਜੂਗਾ। ਲਵਲੀ ਬਿਨਾ ਬਲੌਗ ਬਾਕੀ ਸੁੰਨੇ ਸੁੰਨੇ ਜਿਹੇ ਲੱਗ ਰਹੇ ਨੇ ਮੈਨੂੰ, ਆਪ ਬੋਰਿੰਗ ਜਿਹਾ ਤਾਂ ਨਹੀਂ ਹੋ ਰਿਹਾ ਵਾ, ਬਲੌਗ ਠੀਕ ਬਣ ਰਿਹਾ, ਬੋਰਿੰਗ ਤਾਂ ਨਹੀਂ ਹੋ ਰਹੇ। ਚਲੋ ਬਾਕੀ ਡਰੋਨ ਡਰੂਨ ਸ਼ੋਟ ਵੀ ਮੈਂ ਲਊਂਗਾ, ਸਾਰਾ ਦਿਨ ਕਮਾਈ ਚੱਲ ਰਹੀ ਆ, ਬਹੁਤ ਕੰਮ ਨੇ। ਲਓ ਜੀ ਟਰੈਕਟਰ ਕਰਦਾ ਸਟਾਰਟ। ਲਓ ਵੀ ਬਾਬੇ ਉਹ ਜਿਹੜੀ ਗੱਲ ਰਸਤੀ ਹੋਈ ਹੋਗੀ, ਸਾਡੇ ਨਾ ਖੇਤ ਗਿੱਲੇ ਨੇ, ਪਾਣੀ ਹਜੇ ਹੁਣੀ ਲਾ ਕੇ ਹਟੇ ਹਾਂ। ਸੋ ਮੈਂ ਸੋਚਦਾ ਵੀ ਥੋੜ੍ਹੀ ਥੋੜ੍ਹੀਆਂ ਟਰਾਲੀਆਂ ਭਰਾ ਲੈਣਾ, ਬਾਕੀ ਸਾਈਡ 'ਤੇ ਭਰਾ ਲੂੰਗਾ। ਮੈਂ ਥੋੜ੍ਹੀ ਜਿਹੀ ਭਰਾ ਕੇ ਲੈ ਕੇ ਜਾ ਰਿਹਾ ਸੀਗਾ, ਅਤੇ ਹੁਣ ਕਹੀ ਲੈ ਕੇ ਜਾ ਰਿਹਾ, ਅੱਧੇ ਕਦੇ ਸਮਝ ਗਏ ਹੋਊਗੇ ਵੀ ਹੋਇਆ ਕਿਆ, ਜਾਂ ਕਿ ਤੜੋ ਤੜ ਪਰੇ ਕਰਦਾ। ਆ ਫਸ ਗਿਆ ਮੈਂ ਇੱਥੇ, ਜਾਉਣੀ ਯਾਰ ਵੀਡੀਓ ਵਾਲਾ ਕੋਈ ਹੈ ਨਹੀਂ, ਤਾਂ ਬਣਾ ਲੈਂਦੇ ਵੀਡੀਓ। ਆਹ ਦੇਖੋ ਆਹ ਲੱਗ ਗਈ ਅੱਤੜ ਜੀ ਟਰਾਲੀ ਦਾ, ਵੈਸੇ ਮੈਂ ਉਹਦਾ ਨਾ ਬੈਕ ਕਰਤੀ, ਇੰਨੀ ਬੈਕ ਕਰਤੀ, ਇਹ ਬਸ ਔਰ ਆਹ ਕਹੀ ਨਾ ਅੱਤੜ ਪਰੇ ਕਰਕੇ ਖਿੱਚਦਾ ਨਹੀਂ ਮੈਂ ਇਹਦੇ ਨਾਲ, ਬਾਕੀ ਦੇਖ ਕੀ ਬਣਦਾ। ਲਓ ਜੀ ਹੋਰ ਇਹ ਪੁੱਠੇ ਪੁੱਠੇ ਕੰਮ ਕਰਨ ਲੱਗ ਜਾਂਦੇ ਨੇ। ਉੱਧਰ ਜਸਮਨ ਕਹਿੰਦਾ ਮੈਂ ਆਲੂਆਂ ਵਾਲਾ ਖੇਤ ਫੋਲ ਦੇਵਾਂ, ਇੱਧਰ ਟਰਾਲੀ ਖੇਤ 'ਚ ਖੁੱਬੀ ਜਾ ਰਹੀ ਆ ਭਰੀ ਹੋਈ, ਕਿਉਂਕਿ ਪੱਟਿਆ ਵਾਲਾ ਹੋਇਆ ਨਾ ਖੇਤ, ਇੱਧਰ ਸੋਨੇ ਲਈ ਕਿਹਾ ਨਾ ਪੰਗੇ ਲੈ ਰਹੇ ਨੇ। ਮੈਂ ਪਸਾ ਲਈ ਦੀ ਬਾਬੇ ਹੋਰ ਪੂਰੇ ਜਿਉਂਡੇ ਕੰਮ ਕਰਿਆ ਜਗਾਉਂਦੇ, ਉਹ ਕਿਆ ਹੋ ਗਿਆ ਰੇ। ਲਓ ਜੀ ਕਹਿੰਦੇ ਨਵਾਂ ਹੀ ਕਾਂਡ ਕਰ ਦਿੰਦੇ ਨੇ ਮੁੰਡੇ, ਟੋਇਆ ਜਿਹਾ ਬਣਾ ਲਾ ਉਰੇ, ਟੋਆ ਬਣਾ ਲਾ, ਟੋਆ ਬਣਾ ਲਾ, ਟੋਆ ਬਣਾ ਲਾ ਡਾਰਲਿੰਗ, ਚੱਲਣ ਦੇ ਚਾਹੁੰਦੇ ਆਪੇ ਆਪੇ ਨੀਵਾਂ ਹੋ ਜਾਣਾ। ਹਾਂ ਹਾਂ ਠੀਕ ਆ, ਚੱਲਣ ਦੇ ਓਏ ਦਿਨੇ ਸਿਖਲਾ ਕੇ ਹਲ। ਲਓ ਜੀ ਕੰਮ ਧੇਲੇ ਦਾ ਕਰਨਾ ਨਹੀਂ ਤੇ ਵਿਗਾੜ, ਜਿੰਨੇ ਮਰਜ਼ੀ ਦੋ ਤਿਆਰ ਹੋ ਕੇ ਆਇਆ ਕਾਲਜ ਨਹੀਂ ਗਿਆ, ਤੇ ਉਰੇ ਆ ਕੇ ਕੰਮ ਵਿਗਾੜ ਦਿੱਤੇ ਗਏ ਨੇ, ਸਾਰੀ ਟਰਾਲੀ ਥੱਲੇ ਸਿੱਟ ਕੇ ਧਰਤੀ। ਦੇਖੋ ਜੀ ਦੇਖੋ ਹੌਲੀ ਓਏ, ਉਹ ਮਗਰਾਟ ਦੇਖ ਲਈ, ਮਗਰਾਟ ਮਗਰੂ ਤੋਂ ਮੈਂ ਫਸ ਜੂ, ਚੱਲ ਚੱਕ ਦੇ, ਉਠਾ ਦੇ ਉਠਾ ਦੇ ਉਠਾ ਦੇ ਉਠਾ ਦੇ ਉਠਾ ਦੇ ਉਠਾ ਦੇ ਉਠਾ ਦੇ, ਉੱਠ ਗਈ ਉੱਠ ਗਈ ਉੱਠ ਗਈ ਉੱਠ ਗਈ ਉੱਠ ਗਈ, ਲਾ ਦੇ ਹੁਣ ਤੂੰ ਵੀ ਲਾ ਦੇ, ਸਿੱਧੀ ਕਰ ਸਿੱਧੀ ਟਰਾਲੀ, ਆਪਣੇ ਪਿੰਨ ਕੱਢੀ ਉਠਾ ਦੇ ਉੱਪਰੇ ਕਰ ਦੇ ਸਟੈਂਡ ਉਠਾ ਸਰੋਰਾ। ਹਾਂਜੀ ਬਾਈ ਜੀ ਬਹੁਤ ਹੀ ਜੱਦੋ ਜਹਿਦ ਬਾਅਦ ਟਰਾਲੀ ਪਾ ਕੇ ਟਰੈਕਟਰ ਨਾਲ ਵਿਹੜੇ ਦੇ ਵਿੱਚ ਲੈ ਆਏ, ਸੋ ਜੌਂਡੀਅਰ ਦੇ ਨਾਲ ਇਹ ਟਰਾਲੀ ਵੀ ਤੁਹਾਡੇ ਸਾਹਮਣੇ, ਟੀਸੀ ਨਹੀਂ ਹੈਗੀ ਨੋਰਮਲ ਭਰੀ ਹੋਈ ਆ। ਸੋ ਬਾਕੀ ਡਰੋਨ ਸ਼ੋਟ ਤੁਸੀਂ ਦੇਖ ਸਕਦੇ ਹੋ, ਵੀਡੀਓ ਦਾ ਆਨੰਦ ਮਾਣਿਆ ਕਰੋ ਪੂਰਾ, ਕਮੈਂਟ ਕਰਿਆ ਕਰੋ ਦੱਬ ਕੇ। ਅਤੇ ਆਹ ਦੇਖੋ ਬਾਈ ਜੌਂਡੀਅਰ ਖੜਾ ਗਾ, ਲੱਗਦਾ ਜਿਵੇਂ ਕੋਈ ਫੋਰਨ ਦੇ ਵਿੱਚ ਨਹੀਂ ਕੋਈ ਹੁੰਦਾ ਫਾਰਮ, ਉਸ ਤੋਂ ਬਾਅਦ ਜੌਂਡੀਅਰ ਲਾਤਾ ਇੱਧਰਲੀ ਸਾਈਡ 'ਤੇ। ਸੋ ਜੁੜੇ ਹੋ ਵੀਡੀਓ ਦੇ ਨਾਲ, ਅੱਜ ਤੁਹਾਨੂੰ ਦਿਖਾਉਂਦੇ ਹਾਂ ਵੀ ਕਿੱਥੇ ਕਿੱਥੇ ਹੈ ਨਾ ਆਪਣਾ ਜਿਹੜਾ ਵੱਢਣਾ, ਹਜੇ ਅਪਰੇਟਿੰਗ ਕਰਨਾ ਥੋੜ੍ਹਾ ਥੋੜ੍ਹਾ ਮੈਨੂੰ ਘੱਟ ਆਉਂਦਾ ਗਾ, ਚਲੋ ਕੋਈ ਨਹੀਂ ਹੌਲੀ ਹੌਲੀ ਸਿੱਖ ਜਾਵਾਂਗੇ। ਅਤੇ ਆ ਕਮੈਨ ਚੱਲ ਰਹੀ ਆਪਣੀ, ਸੋ ਜੁੜੇ ਰਹੋ ਵੀਡੀਓ ਦੇ ਨਾਲ, ਕੱਟ ਲੱਗ ਰਹੇ ਨੇ। ਸੋ ਅੱਜ ਦੇਖੋ ਬਾਬੇ ਉਹ ਕਿੰਨਾ ਏਰੀਆ ਰਗੜਤਾ, ਉਹ ਦੇਖੋ ਪਰੇ ਉੱਧਰ ਇੱਧਰਲੇ ਪਾਸੇ ਵੀ, ਹਾਂ ਆਹ ਦੇਖੋ। ਅਤੇ ਇਸ ਤੋਂ ਬਾਅਦ ਅੱਗੇ ਤੋਂ ਬਾਅਦ ਆਪਾਂ ਸ਼ਾਮ ਨੂੰ ਜਾਵਾਂਗੇ ਅਲੈਨ ਤੋਂ ਪਾਰ ਏਰੀਆ, ਇੱਥੋਂ ਦਿਖਾ ਕੇ ਆਉਂਦੇ ਹਾਂ ਜਿੱਥੇ ਉਹ ਦੇਖੋ ਆਹ ਏਰੀਏ ਦੇ ਵਿੱਚ। ਹੁਣ ਇਹ ਤੋਂ ਬਾਅਦ ਆਪਾਂ ਆਹ ਮੋਟਰ 'ਤੇ ਆਵਾਂਗੇ, ਆਹੀ ਬਲੌਗ ਦੇ ਵਿੱਚ ਤੁਹਾਨੂੰ ਐਂਡ ਦੇ ਵਿੱਚ ਦੇਖਣ ਨੂੰ ਮਿਲੂਗਾ।
ਸੋ ਕਿੰਨਾ ਸੋਹਣਾ ਨਾ ਪੰਜਾਬ ਬਾਬੇ, ਵਾਕਈ ਸੋਨੇ ਦੀ ਚਿੜੀਆਂ, ਹਰਾ ਹਰਾ ਜਿਹਾ ਘੈਂਟ ਲੱਗ ਰਿਹਾ ਪੂਰਾ। ਅਤੇ ਬਾਕੀ ਫੁੱਲ ਓਕੇ ਰਿਪੋਰਟ ਕਰਾਂ। ਅਤੇ ਆਹ ਦੇਖੋ ਅੱਜ ਖਾਸਾ ਏਰੀਆ ਰਕੜਦਾ ਆਪਾਂ। ਸੋ ਹਾਂਜੀ ਬਾਬਿਓ, ਆਪਣੇ ਘਰ ਤਾਂ ਤਕਰੀਬਨ ਸਾਰੀ ਏ ਟੂ ਜੈੱਡ ਹੀ ਸਮਝੋ, ਆਪਣਾ ਝੋਨਾ ਵੱਢਿਆ ਗਿਆ ਘਰ ਤਾਂ ਸਾਰਾ ਏ ਟੂ ਜੈੱਡ। ਅਤੇ ਮੋਟਰ 'ਤੇ ਗਈ ਹੋਈ ਆ ਮਸ਼ੀਨ, ਮੈਂ ਥੋੜ੍ਹਾ ਜਿਹਾ ਬਿਮਾਰ ਜਿਹਾ ਸੀਗਾ, ਸੋ ਮੈਂ ਘੰਟੇ ਡੇਢ ਘੰਟੇ ਦੀ ਰੈਸਟ ਹੁਣ ਲੈ ਕੇ ਮੈਂ ਵੀ ਮੋਟਰ 'ਤੇ ਚੱਲਿਆ, ਅਤੇ ਹੁਣ ਮੈਂ ਠੀਕ ਹਾਂ ਪਹਿਲਾਂ ਨਾਲੋਂ। ਅਤੇ ਤਕਰੀਬਨ 4:30 ਦਾ ਸਮਾਂ ਹੋ ਚੁੱਕਿਆ, ਅਤੇ ਘੰਟਾ ਆਰਾਮ ਕੀਤਾ ਪੂਰਾ 3 ਤੋਂ 4 ਵਜੇ ਤੱਕ। ਅਤੇ ਸਾਧੀ ਕਹਿੰਦਾ ਮੇਰੀ ਸਕੂਟਰੀ ਲੈ ਹੀ ਆਉਂਦਾ ਹੋਇਆ, ਅਤੇ ਆਪਾਂ ਸਕੂਟਰੀ ਲੈ ਕੇ ਚੱਲਦੇ ਹਾਂ। ਇਹਨੂੰ ਲੇਜ਼ਰ ਵੀ ਕਰਨਾ ਮੈਂ ਖੇਤ ਨੂੰ, ਸੋ 1-2 ਦਿਨਾਂ ਦੇ ਵਿੱਚ ਆਪਾਂ ਇਹਨੂੰ ਲੇਜ਼ਰ ਵੀ ਕਰਾਂਗੇ ਖੇਤ ਨੂੰ। ਸੋ ਚੱਲੀਏ, ਸਕੂਟਰੀ ਮੈਂ ਬਹੁਤ ਘੱਟ ਚਲਾਉਂਦਾ, ਚਲੋ ਚਲਾਉਣੀ ਪੈਂਦੀ। ਐਕਟੀਵਾ ਕਿਹੜੀ ਹੈ, ਐਕਟੀਵਾ ਸਕੂਟਰੀ ਹੈ, ਐਕਟੀਵਾ, ਹਾਂ ਐਕਟੀਵਾ ਸਕੂਟਰੀ। ਲਓ ਜੀ ਚੱਲੀਏ। ਲਓ ਵੀਰੇ, ਮੈਨੂੰ ਆਉਂਦੇ ਆਉਂਦੇ ਕਾਫੀ ਟਾਈਮ ਹੋ ਗਿਆ, ਖਾਸ ਏਰੀਆ ਰਗੜਤਾ ਕੰਬਾਈਨ ਨੇ, ਅਤੇ ਆਹ ਵਾਲਾ ਹੋ ਗਿਆ 5.5 ਕਿੱਲਿਆਂ ਦਾ ਘੇਰਾ, ਅਤੇ 1.5 ਕਿੱਲੇ ਦਾ ਘੇਰਾ, ਉਹਦੇ 10 ਕਿੱਲੇ ਨੇ ਟੋਟਲ, ਅਤੇ ਉਹ ਅੱਗੇ ਉੱਪਰ ਹੀ ਚੱਲ ਰਹੀ ਆ, 2.5-3 ਕਿੱਲਿਆਂ ਦੇ ਘੇਰੇ ਚੱਲ ਰਹੀ ਆ ਕੰਬਾਈਨ। ਕੀ ਹਾਲ ਨੇ ਜੱਟੋ, ਕਿਵੇਂ ਲੱਗ ਰਹੇ ਨੇ ਡਰਾਉਣ ਸ਼ੋਟ? ਥੈਂਕ ਯੂ ਤੁਹਾਡਾ ਬਹੁਤ ਧੰਨਵਾਦ, ਸੱਚੀ ਡਰਾਉਣ ਸ਼ੋਟਾਂ ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਅਤੇ ਆਪਾਂ ਵੀ ਪੂਰੀ ਮਿਹਨਤ ਕਰ ਰਹੇ ਹਾਂ ਤੁਹਾਡੇ ਲਈ, ਡਰਾਉਣ ਸ਼ੋਟ ਘੈਂਟ ਘੈਂਟ ਜਿਹੇ ਬਣਾ ਕੇ ਲੈ ਕੇ ਆਉਂਦੇ ਹਾਂ, ਅਤੇ ਵਿਚਾਰਾ ਪਤਾ ਨਹੀਂ ਕਿੱਥੇ ਕਿੱਥੇ ਚਲੇ ਜਾਂਦਾ ਉੱਡਦਾ ਉੱਡਦਾ। ਸਭ ਬਟਨ ਇੱਕ ਵਾਰ ਦੱਬ ਕੇ ਰੱਖਣਾ, ਹੋ ਗਿਆ ਬੰਦ, ਅਤੇ ਉਸ ਤੋਂ ਬਾਅਦ ਇਹਦੇ ਫਰ ਬੰਦ ਕਰ ਦੇਣੇ ਨੇ, ਐਵੇਂ ਐਵੇਂ ਫਰ ਬੰਦ ਕਰਕੇ, ਅਤੇ ਜਿਹਦਾ ਡਰਾਉਣ ਆ ਉਹ ਵੀ ਬਲੌਗ ਦੇਖਦਾ ਹੁੰਦਾ ਰੋਜ਼। ਬਾਬੇ ਪੂਰਾ ਸਾਂਭ ਕੇ ਰੱਖਿਆ ਵਾ, ਕਿ ਇਸ ਤੋਂ ਬਾਅਦ ਇਹਦੇ ਕੈਮਰੇ ਦਾ ਕਵਰ ਜਿਹਾ ਹੁੰਦਾ ਗਾ, ਕੈਮਰੇ ਦਾ ਕਵਰ ਲਾ ਕੇ ਬੈਗ 'ਚ ਪਾ ਕੇ ਮੋਟਰ ਵਾਲੇ ਕੋਠੇ ਦੇ ਵਿੱਚ ਰੱਖ ਦੇਣਾ ਆਪਾਂ। ਲਓ ਜੀ, ਲਓ ਦਿਨੇਸ਼ ਅੱਜ ਹਟੇ ਨਹੀਂ ਰਿਹਾ। ਮੈਂ ਕਿਹਾ ਬਸ ਕਰ, ਕਹਿੰਦਾ ਮੈਂ ਤਾਂ ਕੰਮ ਸਰਦਾਰ ਸਾਰੇ ਕਰ ਦੂੰ, ਚਾਚਾ ਜੀ ਮੈਂ ਤਾਂ ਐਂ ਕਰ ਦੂੰ। ਆ ਜਾ ਚਾਚਾ ਜੀ ਥੱਲੇ ਆ ਜਾ, ਹੁਣ ਤੂੰ ਵੀਡੀਓ ਬਣਾ ਦੇ, ਮੈਂ 60 ਖੜਾ ਕਰਕੇ ਤੋਰੂੰਗਾ। ਆ ਜਾ ਹਿੰਮਤ ਨਾਲ ਆ ਜਾ, ਉਹ ਕਹੀ ਦਾ ਕਿਆ ਕਰਤਾ ਗੁੰਡੇ, ਇਹ ਮੇਰਾ ਪੁੱਤਰ ਏ। ਲਓ ਬਈ ਬਾਬੇ, ਉਹ ਸ਼ਾਮ ਦਾ ਸਮਾਂ ਹੋ ਚੁੱਕਿਆ ਹੈਗਾ, ਸੋ ਆਪਣਾ ਸਾਰਾ ਪਲਾਟ ਵਿਹਲਾ ਹੋ ਚੁੱਕਿਆ। ਟਰਾਲੀ 'ਚ ਇੰਨੇ ਕੁ ਦਾਣੇ ਨੇ, ਕੰਬਾਈਨ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਸੀ, ਇਸ ਕਰਕੇ ਹੁਣ ਆਪਾਂ ਟਰੈਕਟਰ ਰੱਬ ਦਾ ਨਾਂ ਲੈ ਕੇ ਤੋਰੀਏ। ਮੈਂ ਤੋਰਦਾ, ਅਤੇ ਗਿੱਲਾ ਖੇਤ ਪਿਆ ਜਮਾਂ, ਅਤੇ ਇਹਨੂੰ ਲੋਹ 'ਚ ਲਾ ਲਈਏ, ਲੋਹ 'ਚ ਲਾ ਲਓ ਹੈ ਨਾ, ਇੱਧਰੋਂ ਲਾ ਦਿਓ ਝੋਟੇ ਵਾਲਾ ਗੇਅਰ, ਇੱਧਰੋਂ ਲਾ ਦਿਓ ਤੀਆ, ਇੱਧਰੋਂ ਦੇ ਦਿਓ ਰੇਸ। ਜਾਂਦੇ ਜਾਂਦੇ ਨਵੇਂ ਕੰਮ ਕਰਾ ਲਿਆ, ਮੈਂ ਤਾਂ ਖੇਤ ਸੀਗਾ ਜ਼ਿਆਦਾ ਗਿੱਲਾ, ਅਤੇ ਟਰੈਕਟਰ ਤੁਰਿਆ ਨਹੀਂ, ਬਹਿ ਗਿਆ, ਫਿਰ ਮੈਂ ਜ਼ਿਆਦਾ ਜ਼ੋਰ ਮਰਾਇਆ ਨਹੀਂ। ਜਸਮਾਨਾ ਹੀ ਆ ਰਹੇ ਨੇ ਮੰਡੀ 'ਚ, ਗਏ ਹੋਏ ਨੇ ਗੇੜਾ ਲਾਉਣ, ਟਰਾਲੀ ਬੈਠੇ ਬਹੁ ਗਈ, ਅਤੇ ਸਿੰਗਲ ਟੈਰੀਆਂ ਹੀ ਆ, ਜਿੱਥੇ ਅੜ ਜਾਣ ਸਾਲੀਆਂ ਅੜ ਜਾਂਦੀਆਂ ਨੇ। ਅਤੇ ਬਾਕੀ ਓਕੇ ਰਿਪੋਰਟ, ਆਉਂਦਾ ਟਰੈਕਟਰ ਫਿਰ ਕੱਢਦੇ ਹਾਂ ਇਹਨੂੰ, ਟਰਾਲੀ ਖੋਲ੍ਹ ਕੇ ਆਉਂਗੇ ਘਰ।
ਜ਼ੋਰ ਜ਼ਿਆਦਾ ਮੈਂ ਮਰਾ ਦਈਏ ਪਰ ਨਹੀਂ ਕੋਈ ਫਾਇਦਾ ਨਹੀਂ ਹੋਣਾ ਜ਼ੋਰ ਮਰਾਉਣ ਦਾ ਕਿਉਂਕਿ ਹੋਰ ਡੂੰਘਾ ਜਾਈ ਜਾਣਾ ਇਹਨੇ ਲਓ ਜੀ ਆ ਗਿਆ ਟਰੈਕਟਰ ਦੂਜਾ ਅਤੇ ਹੁਣ ਪਾ ਕੇ ਟੋਚਣ ਕੱਢਦੇ ਹਾਂ ਪੰਗੇ ਪੁੱਟੇ ਪੁੱਟੇ ਲਈ ਜਾਂਦੇ ਹਾਂ ਅਸੀਂ ਚੱਲ ਪਾਈਏ ਟੋਚਣ ਟੋਚਣ ਪਾ ਕੇ ਕੱਢ ਦਈਏ ਟਰੈਕਟਰ ਬਾਹਰ ਹਾਂਜੀ ਬਾਬਿਓ ਸੋ ਆਪਾਂ ਘਰ ਆ ਗਏ ਸੀਗੇ ਬਾਈ ਆਹ ਸਵੇਰੇ ਟਾਲੀ ਵੱਢੀ ਸੀਗੀ ਬਾਕੀ ਸਾਰਾ ਸੌਦਾ ਪੱਤਾ ਉਰੇ ਖੜਾ ਗਾ ਅਤੇ ਸੀਰੀਅਸਲੀ ਤੁਹਾਡਾ ਬਹੁਤ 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 ਦਿਲੋਂ ਮੈਂ ਤੁਹਾਡਾ ਰੀਣੀ ਹਾਂ ਮੈਂ ਸੱਚੀ ਰੀਣੀ ਹਾਂ ਕੋਈ ਜਦੋਂ ਤੱਕ ਕੋਈ ਮੈਂ ਫੋਰਮੈਲਿਟੀ ਨਹੀਂ ਕਰ ਰਿਹਾ ਸੱਚੀ ਤੁਸੀਂ ਪਿਆਰ ਦਿੱਤਾ 900 ਹੋ ਚੁੱਕੇ ਨੇ 99,900 ਸਿਰਫ 100 ਰਹਿ ਗਏ ਮੈਨੂੰ ਲੱਗਦਾ ਵੀ ਮੈਂ ਉੱਧਰ ਸਟੋਰੀ ਪਾਈ ਹੋਈ ਹੈ ਇੰਸਟਾਗ੍ਰਾਮ ਦੇ ਉੱਤੇ ਵੀ ਬਾਈ ਅੱਜ ਕਰਨੇ ਨੇ ਕਰਾ ਲਈ ਆ ਮਸਾਂ ਅਤੇ ਮੈਨੂੰ ਲੱਗਦਾ ਵੀ ਅੱਧੇ ਘੰਟੇ ਦੇ ਵਿੱਚ ਉਹ ਹੋ ਜਾਣੇ ਨੇ ਸੋ ਤੁਹਾਡਾ ਬਹੁਤ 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 ਮੈਂ ਧੰਨਵਾਦ ਕਰਦਾ ਤੁਸੀਂ ਮੇਰੇ 100K ਸਬਸਕ੍ਰਾਈਬਰ ਉਹ ਜਿਹੜੇ ਪੂਰੇ ਕਰ ਦਿੱਤੇ ਨੇ ਸੋ ਬਸ ਥੋੜ੍ਹੀ ਦੇਰ ਤੱਕ ਆ ਜਾਣਗੇ ਫਿਰ ਆਪਾਂ ਕੁਛ ਸਪੈਸ਼ਲ ਵੀ ਅੱਗੇ ਕਰਾਂਗੇ ਯਾਰ ਤੁਸੀਂ ਮੇਰੀ ਨਹੀਂ ਪਿੱਠ ਲੱਗਣ ਦਿੱਤੀ ਸੋ ਹੁਣ ਆਪਾਂ ਕਹਿਣਾ ਤਕਰੀਬਨ ਬੰਦ ਹੀ ਕਰ ਦੇਣਾ ਠੀਕ ਹੈ ਜੀ ਹੁਣ ਆਪਾਂ ਕਹਿਣਾ ਬੰਦ ਕਰ ਦੇਣਾ ਤੁਹਾਡਾ ਬਹੁਤ ਧੰਨਵਾਦ ਇਹ ਟਰੈਕਟਰਾਂ ਕਰਕੇ ਹੈ ਨਾ ਇਹ ਟਰਾਲੀਆਂ ਕਰਕੇ ਆਪਣਾ ਇੰਨਾ ਤਰੱਕੀ ਹੋਈ ਆ ਬਾਈ ਇਹਨਾਂ ਇਹਨਾਂ 'ਤੇ ਇਹਨਾਂ ਦੇ ਸਿਰਾਂ 'ਤੇ ਆ ਪਲੇ ਬਟਨ ਲਿਆ ਕੇ ਆਪਾਂ ਇਹਨਾਂ ਦੇ ਉੱਪਰ ਰੱਖਣਾ ਠੀਕ ਹੈ ਜੀ ਅਤੇ ਹਾਂਜੀ ਬਾਬੇ ਉਹ ਮੰਡੀ ਲੈ ਕੇ ਚੱਲੇ ਆਪਾਂ 3 ਟਰਾਲੀਆਂ ਮੈਂ ਸੋਨੇ ਲਈ ਕੇ ਲਿਆ ਜਦੋਂ ਮੈਂ ਚੌਂਕੀਅਰ 'ਤੇ ਡੈਡੀ ਪਿੱਛੇ ਬਾਹਰ ਟਰੈਕਟੇ ਨੇ ਅਤੇ ਸਿੱਧਾ ਮੰਡੀ ਲੈ ਕੇ ਚੱਲਿਆ ਅਤੇ ਬਣਾਉਂਦੇ ਹਾਂ ਵਲੌਗ ਜਿੰਨਾ ਕਈ ਰਹਿ ਗਿਆ ਅਤੇ ਮੈਂ ਵਲੌਗ ਪੂਰਾ ਕਰ ਦੇਵਾਂ ਅਤੇ ਤੁਹਾਡਾ ਬਹੁਤ ਧੰਨਵਾਦ ਬਾਬੇ 1,00,000 ਸਬਸਕ੍ਰਾਈਬਰ ਹੋ ਗਏ ਜਿਹੜੇ ਤਕਰੀਬਨ ਪੂਰੇ ਹੋਣ ਦੀ ਤਦਾਦ 'ਤੇ ਸਿਰਫ 40-50 ਕੇ ਰਹਿ ਗਏ ਮੈਂ ਹੁਣੀ ਚੈੱਕ ਕਰਕੇ ਹਟਿਆ ਸੋ ਜਦੋਂ ਵੀ ਹੋ ਗਏ ਪੂਰੇ ਮੈਂ ਨਾਲ ਦੇ ਨਾਲ ਰਹੂੰਗਾ ਚਲੋ ਬਲੌਗ ਜਦ ਨੂੰ ਆ ਜਾਣਾ ਸਵੇਰੇ ਆਊਗਾ ਜਾਂ ਦੇਖਦੇ ਹਾਂ ਚਲੋ ਬਲੌਗ ਤਾਂ ਜਦ ਨੂੰ ਆ ਜਾਣਾ ਜਦ ਨੂੰ 1,00,000 ਹੋਏ ਵੇ ਹੋਣੇ ਸੋ ਤੁਸੀਂ ਵਧਾਈਆਂ ਲਿਖੋਗੇ ਸੋ ਮੈਂ ਕਰਦਾ ਮੰਡੀ ਦੂਰੇ ਗੱਲ ਕਰ ਜੀ ਆ ਗਏ ਮੰਡੀ ਅਤੇ ਪਹਿਲਾਂ ਸਕੇਲ ਕਰਾ ਲਈਏ ਦੇਖ ਲਈਏ ਕਿੰਨਾ ਕੁ ਝਾੜ ਝੂੜ ਗਿਆ ਅਤੇ ਮੇਰੇ ਕੋਲ ਸੋਨਾ ਲਈ ਕਿਹਾ ਗਾ 750 ਛੋਟੀ ਟਰਾਲੀ ਆ 1,600 ਜਿਹੜੀ ਸਵੇਰੇ ਲੈ ਕੇ ਆਏ ਸੀਗੇ ਬਾਕੀ ਅਤੇ ਬਾਸੀ ਫਾਰਮ ਆ ਖੜਾ ਚਾਰੇ ਬ੍ਰੇਕ ਮਾਰਦੇ ਨਾ ਟਾਇਰ ਭਿਆਉਣ ਦੀ ਕੋਈ ਟੈਨਸ਼ਨ ਨਹੀਂ ਉੱਥੇ ਜਾਮ ਬਾਈ ਜੀ ਪਹੁੰਚ ਗਏ ਮੰਡੀ ਦੇ ਵਿੱਚ ਅਤੇ ਆਪਣੇ ਬਾਈ ਜੀ ਆਹ 3 ਟਰਾਲੀਆਂ ਤਾਂ ਸੈੱਟ ਕਰਕੇ ਖੜਾ ਦਿੱਤੀਆਂ ਨੇ ਹੁਣ ਉਹ ਨਹੀਂ 2 ਟਰਾਲੀਆਂ ਸੋਰੀ ਸੈੱਟ ਕਰਕੇ ਖੜਾ ਤੀਆਂ ਅਤੇ ਤੀਜੀ ਉੱਧਰੋਂ ਬੈਕ ਲਾਵਾਂਗੇ ਇੱਕ ਤਾਂ ਨਾ ਬੁਖਾਰ ਜ਼ੁਕਾਮ ਦੇ ਵਿੱਚ ਮੁੰਡਾ ਉਲਝ ਜਾਂਦਾ ਖਾਸਾ ਧੱਕਾ ਸਰੀਰ ਨਾਲ ਲਓ ਬਾਈ ਪੂਰੀ ਐਨ ਹੋ ਰਹੀ ਹੈ ਗਰਮ ਖੜਕਾ ਕੇ ਲਿਆਉਂਦੀ ਜਿਹਨੂੰ ਕਹਿੰਦੇ ਖੜਕਾ ਕੇ ਪੂਰੀ ਅਤੇ ਆਉਣ ਦੋ ਮੰਡੀ ਦੇ ਵਿੱਚ ਅਤੇ ਲਓ ਬਾਈ ਟਰਾਲੀਆਂ ਤਾਂ ਸਾਰੀਆਂ ਸੈੱਟ ਕਰਕੇ ਖੜਾ ਦਿੱਤੀਆਂ ਨੇ ਅਤੇ ਆਪਾਂ ਦੇਖੀਏ ਹੁਣ ਕਿੰਨੇ ਕੁ ਹੋ ਗਏ ਸਬਸਕ੍ਰਾਈਬਰ ਆਪਣੇ 993 'ਤੇ ਛੱਡਿਆ ਸੀਗਾ ਨਾ ਆਪਾਂ ਖੜ੍ਹ ਜਾਂਦੇ ਮਿੰਟ ਬਲਰ ਬਹੁਤ ਹੋ ਰਿਹਾ 993 ਇੱਕ ਮਿੰਟ ਰੀਫਰੈਸ਼ ਕਰਕੇ ਦੇਖ ਹੁਣ ਕਿੰਨੇ ਕੁ ਰੁਕ ਗਏ ਲਓ ਜੀ 5 ਰਹਿ ਗਏ 995 ਹੋ ਚੁੱਕੇ ਨੇ ਅਤੇ ਲਓ ਬਾਈ ਬਾਬਿਓ ਮੈਨੂੰ ਉਹ ਚਾਅ ਜਿਹਾ ਸੀਗਾ ਵੀ ਆਪਾਂ ਨਾ ਵੱਡੀ ਸਕਰੀਨ ਦੇ ਉੱਤੇ ਲਾਵਾਂਗੇ
फिर उत्थे दिखावांगे 1-2 जिवें करदे नहीं हुंदे ते उवें आपां करांगे। सो अपना जिहड़े सबसक्राइबर जिहड़े वध पूरे होए ने ਉਹ ਮੰਡੀ ਜਾ ਕੇ ਹੀ ਪੂਰੇ ਹੋਏ ਨੇ ਆਪਣਾ ਖੇਤੀ ਦੇ ਸਿਰਪੁਰ ਹਾਂ ਖੇਤੀ ਦੇ ਵਿੱਚ ਆਪਣੇ ਹੋ ਗਏ 996 ਹੋ ਗਏ ਦੇਖਾਂ ਕਰਕੇ ਰੀਫਰੈਸ਼ ਕਿੰਨੇ ਪਰ ਜਾ ਰਿਹਾ ਲਓ ਜੀ 97 'ਤੇ ਆ ਗਿਆ ਸਿਰਫ 3 ਘੱਟ ਰਹੇ ਨੇ ਲਓ ਜੀ ਰਾਤ ਦੇ 9:56 ਹੋ ਗਏ ਨੇ ਅਤੇ ਸਿਰਫ 3 ਘੱਟ ਰਹੇ ਨੇ ਅਤੇ ਲਓ ਬਾਈ ਜੀ ਹੁਣ ਦੇਖੀਏ ਕਿੰਨੇ ਪਰ ਰੁਕ ਰਿਹਾ ਜਾ ਕੇ ਉਹ ਬੱਲਾ 999 ਹੋ ਚੁੱਕੇ ਨੇ ਬਾਬਿਓ ਇਹਦਾ ਮੈਂ ਫੋਟੋ ਖਿੱਚ 999 ਹੋ ਚੁੱਕੇ ਨੇ ਅਤੇ ਲਓ ਬਾਈ ਜੀ ਦਿਲ ਥਾਮ ਕੇ ਬੈਠੇ ਹੋ 999 ਦੇ ਉੱਤੇ ਆ ਕੇ ਗਰਾਰੀ ਅੜ ਗਈ ਕਰਾਂ ਰੀਫਰੈਸ਼ ਬਾਬਿਓ ਕਰਾਂ ਰੀਫਰੈਸ਼ ਲਓ ਜੀ ਰੀਫਰੈਸ਼ ਕਰ ਦਿੰਦਾ ਕਿਉਂਕਿ ਹਜੇ ਨਹੀਂ ਬਾਈ 999 ਪਰੇ ਖੜਿਆ ਕੰਮ ਹਜੇ ਰੀਫਰੈਸ਼ ਆਪਾਂ ਕਰ ਚੁੱਕੇ ਹਾਂ ਅਤੇ 999 ਦੇ ਉੱਪਰ ਹੀ ਖੜਾ ਸਾਰਾ ਜਗਾਡਮੈਂਟ ਹਜੇ ਸੋ ਦੇਖੋ ਕੀ ਬਣਦਾ ਦਿਲਾਂ ਦੀਆਂ ਧੜਕਣਾਂ ਮੇਰੇ ਵੀਰੇ ਵਧੀਆ ਘਟੀਆਂ ਹੋਈਆਂ ਨੇ ਮੰਡੀ ਦੇ ਵਿੱਚ ਆ ਕੇ ਪ੍ਰੋਗਰਾਮ ਚੱਲ ਰਿਹਾ ਪੂਰਾ ਤਗੜਾ 999 ਦੇ ਉੱਤੇ ਆ ਕੇ ਕੰਮ ਖੜ ਗਿਆ ਕੋਈ ਗੱਲ ਨਹੀਂ ਆਪਾਂ ਹੁਣ ਰੀਫਰੈਸ਼ ਕਰਦੇ ਹਾਂ ਇਹਨੂੰ ਥੋੜ੍ਹੀ ਕੁ ਦੇਰ ਤੱਕ ਫਿਰ ਦੇਖਦੇ ਹਾਂ ਵੀ ਕਿੱਥੇ ਜਾ ਕੇ ਸੂਈ ਰੁਕਦੀ ਆ ਲੋ ਵੀਰੇ ਕੰਮ ਪੂਰਾ ਅੜਿਆ ਹੋਇਆ ਟੋਚਨ ਅੜੋ ਧੜੀ ਕੰਮ ਹੋਇਆ 10 ਦੇ ਵਿੱਚ 1 ਮਿੰਟ ਰਹਿ ਗਿਆ ਅਤੇ ਇੱਧਰੋਂ 1 ਸਬਸਕ੍ਰਾਈਬਰ ਘੱਟ ਰਿਹਾ ਟੋਟਲ ਸਬਸਕ੍ਰਾਈਬਰ 999 ਆਪਣੇ ਹੋਏ ਪਏ ਨੇ ਸੋ ਕਰੀਏ ਰੀਫਰੈਸ਼ ਕਰੀਏ ਹੁਣ ਚਲੋ ਪੂਰੇ ਆਪਾਂ 10 ਹੀ ਰਿਫਰੈਸ਼ ਕਰਾਂਗੇ ਅਤੇ ਤੁਹਾਨੂੰ ਦਿਖਾਵਾਂਗੇ ਫਿਰ ਕੀ ਬਣਦਾ ਕੀ ਨਹੀਂ ਅਰਪਨ ਫਾਰਮਰ ਬਲੌਗਸ ਲਓ ਜੀ 10 ਮੈਂ ਰੀਫਰੈਸ਼ ਕਰਦਾ ਅਤੇ ਲੋ ਹੋ ਨਹੀਂ ਰਿਹਾ ਹਜੇ ਪਤਾ ਨਹੀਂ ਕੀ ਚੱਕਰ ਪੈ ਗਿਆ ਹੁਣ ਦੇਖ ਲੈਂਦੇ ਹਾਂ ਸਸਤੇ ਹੋ ਗਿਆ 1 ਲੱਖ ਪੂਰਾ ਹੋ ਗਿਆ 1 ਲੱਖ ਸਬਸਕ੍ਰਾਈਬਰ ਪੂਰਾ ਹੋ ਗਿਆ ਹੈ ਬੜੀ ਛੇਤੀ ਵਧੇ ਹਾਂ ਮੈਂ ਸਟੋਰੀ ਪਾਈ ਤੀ ਇੰਸਟਾਗ੍ਰਾਮ 'ਤੇ ਮੈਂ ਕਿਹਾ ਅੱਜ ਕਰਨੇ ਹੀ ਕਰਨੇ ਜੋ ਮਰਜ਼ੀ ਹੋ ਜਾਵੇ ਅੱਛਾ ਲਓ ਬਾਈ ਜੱਟੋ ਪੂਰਾ 1 ਲੱਖ ਸਬਸਕ੍ਰਾਈਬਰ ਹੋ ਚੁੱਕਿਆ ਜੌਨ ਡੀਅਰ ਫਾਰਮ ਟਰੈਕ ਮੈਸੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਿਚਾਰਾ ਪਤਾ ਨਹੀਂ ਕਿੱਥੇ ਹੋਊਗਾ ਇਸ ਟਾਈਮ ਸੋ ਇਹਨਾਂ ਦੇ ਸਿਰਾਂ ਦੇ ਉੱਤੇ ਬਾਈ ਆਪਣੇ ਸਬਸਕ੍ਰਾਈਬਰ ਬਹੁਤ ਵਧੇ ਨੇ ਲੋਕ ਹੁਣ ਦੇਖਾਂ ਕੰਮ ਕਿੱਥੇ ਕੁ ਪਹੁੰਚਿਆ ਅਤੇ ਲਓ ਜੀ ਹਜੇ 1 ਲੱਖ ਪਰੀ ਖੜਾ ਕੰਮ ਪੂਰਾ ਅੜਿਆ ਹੋਇਆ ਕੰਮ ਪੂਰਾ ਅਤੇ ਹੁਣ ਆਪਾਂ ਬਲੌਗਰ ਬਣ ਚੁੱਕੇ ਹਾਂ ਪਹਿਲਾਂ 1 ਲੱਖ ਤੋਂ ਥੱਲੇ ਵਾਲਾ ਤਾਂ ਲੱਗਦਾ ਹੀ ਨਹੀਂ ਤਾਂ ਵੀ ਬਲੌਗਰ ਜਿਹਾ ਹੁੰਦਾ ਬੰਦਾ ਚਲੋ ਆਪਣੇ ਹੁਣ ਪੂਰੇ 1 ਲੱਖ ਸਬਸਕ੍ਰਾਈਬਰ ਨੇ ਜਿਹੜੇ ਉਹ ਪੂਰੇ ਹੋ ਚੁੱਕੇ ਨੇ ਲਓ ਜੀ ਚੱਕੋ ਓਕੇ ਬਾਬਿਓ 3 ਟਰਾਲੀਆਂ ਦੀ ਢੇਰੀ 1 ਥਾਂ ਲੱਗ ਰਹੀ ਹੈ ਤਾਰ ਦਿਓ ਹਿੰਮਤ ਨਾਲ ਤਾਰ ਦਿਓ ਜਾਣਾ ਵੀ ਹੈ ਫਿਰ ਅਸੀਂ ਲਓ ਵੀ ਬਾਬਿਓ ਆਪਣੇ ਵਾਲਾ ਟਰੈਕਟਰ ਹੋ ਗਿਆ ਪਹਿਲਾਂ ਵਿਹਲਾ ਅਤੇ ਆਪਾਂ ਚੱਲੀਏ ਆਪਾਂ ਥੱਕੇ ਬਹੁਤ ਹੋਏ ਹਾਂ ਅਤੇ ਚੱਲੀਏ ਆਪਾਂ ਉਹ ਵੀ ਟਰੈਕਟਰ ਉਹ ਥੋੜ੍ਹੀ ਦੇਰ ਤੱਕ ਵਿਹਲੇ ਹੋਣਗੇ ਆਪਣਾ ਪਹਿਲਾਂ ਵਿਹਲਾ ਹੋ ਗਿਆ ਆਪਾਂ ਚੱਲੀਏ ਲਓ ਜੀ ਕਰ ਦਿਓ ਮੁੰਡਿਓ ਹਿੰਮਤ ਨਾਲ ਮਾਰ ਦਿਓ ਰੜਕਾ ਫਿਰ ਮੈਂ ਜਾਣਾ ਬਾਈ ਜੀ ਆਪਾਂ ਹੋ ਗਏ ਵਿਹਲੇ ਅਤੇ ਬਸ ਘਰ ਚੱਲੀਏ ਤੁਹਾਨੂੰ ਹਾਂਜੀ ਵੀਰੇ ਘਰ ਆ ਚੁੱਕੇ ਹਾਂ ਅਤੇ ਤੁਸੀਂ ਵਲੌਗ ਨੂੰ ਲਾਈਕ ਕਰ ਦਿਓ ਕਮੈਂਟ ਕਰ ਦਿਓ ਤੁਹਾਡਾ ਬਹੁਤ ਦਿਲ ਤੋਂ ਮੈਂ ਧੰਨਵਾਦ ਕਰਦਾ 1 ਲੱਖ ਸਬਸਕ੍ਰਾਈਬਰ ਆਪਣਾ ਫਾਈਨਲੀ ਪੂਰਾ ਹੋ ਚੁੱਕਿਆ ਅਤੇ ਐਵੇਂ ਪਿਆਰ ਬਣਾਈ ਰੱਖਿਓ ਬਸ ਹੁਣ ਆਪਾਂ ਕਹਿਣਾ ਬੰਦ ਕਰ ਦਿੰਦੇ ਹਾਂ ਸੋ ਆਹ ਪਿਛਲੇ ਵਲੌਗਾਂ 'ਚ ਤਾਂ ਮੈਂ ਬਾਹਲਾ 1 ਮਹੀਨਾ ਲਗਾਤਾਰ ਕਿਹਾ ਵੀ ਕਰ ਦਿਓ ਹੁਣ ਤੁਹਾਡਾ ਹਮੇਸ਼ਾ ਥੈਂਕ ਯੂ ਕਰਿਆ ਕਰਾਂਗੇ ਸੋ ਐਵੇਂ ਹੀ ਜੁੜੇ ਰਹੋ ਵੀਡੀਓਜ਼ ਦੇ ਨਾਲ ਆਪਣਾ ਚੈਨਲ ਦੇ ਨਾਲ ਤਾਂ ਬਹੁਤ ਇੱਕ ਵਾਰ ਮੈਂ ਦੁਬਾਰਾ ਤੁਹਾਡਾ ਬਹੁਤ ਧੰਨਵਾਦ ਕਰਦਾ ਤੁਸੀਂ ਕੋਂਗਰੈਚੁਲੇਸ਼ਨ ਦੇ ਆਪਣਾ ਲਿਖੋਗੇ ਮੈਸੇਜ ਤੁਹਾਡਾ ਬਹੁਤ ਧੰਨਵਾਦ ਤੁਹਾਡੇ ਕਰਕੇ ਹੋਇਆ ਵੀਰੇ ਸਭ ਦਾ ਅਤੇ ਬਾਕੀ ਪਰਮਾਤਮਾ ਦੀ ਕਿਰਪਾ ਨਾਲ ਹੋਇਆ ਤੁਹਾਡਾ ਮੈਂ ਬਹੁਤ ਧੰਨਵਾਦ ਕਰਦਾ ਥੈਂਕ ਯੂ ਜੀ ਐਵੇਂ ਘੰਟ ਵਲੌਗ ਆਉਂਦੇ ਰਹਿਣਗੇ ਥੈਂਕ ਯੂ